ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਡਾਕਟਰ ਜਗਰੂਪ ਭੰਗੂ। ਅੱਜ ਅਸੀਂ ਦੱਸਣ ਜਾ ਰਹੇ ਹਾਂ ਸਰੀਰ ਦੇ ਵਿੱਚ ਬਿਮਾਰੀਆਂ ਕਿਵੇਂ ਆਉਂਦੀਆਂ, ਸਾਡੇ ਖਾਣ ਪੀਣ ਦੇ ਨਾਲ, ਸਾਡੇ ਰੋਜ਼ ਦੇ ਰੁਝੇਵੇਂ ਦੇ ਨਾਲ, ਸਾਡੀ ਰੋਜ਼ ਦੀ ਜਿਹੜੀ ਡੇਲੀ ਦੀ ਰੂਟੀਨ ਹੈਗੀ ਹੈ ਉਹਨੂੰ ਅੱਗੜ ਪਿੱਛੜ ਕਰਨ ਦੇ ਨਾਲ, ਉਹਨੂੰ ਸਹੀ ਢੰਗ ਦੇ ਨਾਲ ਜੀਣ ਦੇ ਨਾਲ ਕਿੱਦਾਂ, ਉਹਦਾ ਤਰੀਕਾ ਦੱਸਾਂਗੇ ਕਿੱਦਾਂ ਖਾਣ ਪੀਣਾ, ਅਤੇ ਕਿੱਦਾਂ ਦੀ ਅਸੀਂ ਡੇਲੀ ਦੀ ਗਲਤ ਡਾਈਟ ਲੈਂਦੇ ਹਾਂ, ਜਾਂ ਅਸੀਂ ਗਲਤ ਖਾਣਾ ਖਾਂਦੇ ਹਾਂ, ਜਾਂ ਗਲਤ ਟਾਈਮ 'ਤੇ ਖਾਂਦੇ ਹਾਂ, ਜਾਂ ਸਹੀ ਢੰਗ ਨਾਲ ਨਹੀਂ ਖਾਂਦੇ, ਉਹਦਾ ਆਪਾਂ ਅੱਜ ਗੱਲ ਕਰਾਂਗੇ। ਦੋਸਤੋ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਅਸੀਂ, ਮੈਂ ਵੀ ਬਹੁਤ ਆਪਣੇ ਲਾਈਨ ਦੇ ਵਿੱਚ, ਮੈਡੀਕਲ ਲਾਈਨ ਦੇ ਵਿੱਚ ਆਪਾਂ ਬਹੁਤ, ਮੈਂ ਜ਼ਿਕਰ ਕਰਦਾ ਹੁੰਦਾ ਵੀ ਚਾਹ ਦਾ ਸੇਵਨ ਨਾ ਕੀਤਾ ਜਾਵੇ, ਪਰ ਬਹੁਤ ਸਾਰੇ ਲੋਕ ਇਸ ਨੂੰ ਬੁਰਾ ਵੀ ਮੰਨਦੇ ਆ ਵੀ ਨਹੀਂ, ਡਾਕਟਰ ਸਾਡੀ ਚਾਹ ਬੰਦ ਕਰਾ ਰਹੇ ਹੈ, ਸਾਨੂੰ ਪੀਣ ਤੋਂ ਇਹਨੂੰ ਰੋਕ ਰਹੇ ਹਾਂ, ਵੀ ਐਡਾ ਕਿੱਡਾ ਕਿਹਦੇ ਵਿੱਚ ਜ਼ਹਿਰ ਹੈਗਾ, ਸਦੀਆਂ ਤੋਂ ਪਹਿਲਾਂ ਤੋਂ ਲੋਕ ਪੀਂਦੇ ਆ ਰਹੇ ਹਾਂ, ਉਦੋਂ ਤੋਂ ਕੁਛ ਹੁਣ ਤੱਕ ਕਿਸੇ ਦੇ ਸਰੀਰ ਨੂੰ ਨਹੀਂ ਹੋ ਰਿਹਾ, ਵੀ ਹੁਣ ਇਹਨੂੰ ਛੱਡਣ ਨਾਲ ਕੀ ਚੰਗਾ ਹੋਊਗਾ ਜਾਂ ਕੀ ਇਹਨੂੰ ਮਾੜਾ ਹੋਊਗਾ। ਦੋਸਤੋ ਦੇਖੋ, ਪਹਿਲਾਂ ਸਭ ਤੋਂ ਤਾਂ ਪਹਿਲਾਂ ਗੱਲ ਇਹ ਆ ਵੀ ਜਿਹੜੀ ਚਾਹ ਹੈਗੀ ਹੈ ਉਹ ਨਿਰਾ ਹੀ ਤੇਜ਼ਾਬ ਦਾ ਘਰ ਹੈਗਾ। ਜਦੋਂ ਆਪਣੀ ਬੋਡੀ ਦੇ ਵਿੱਚ, ਸਰੀਰ ਦੇ ਵਿੱਚ ਤੇਜ਼ਾਬ ਬਣੇਗਾ ਤਾਂ ਇਹ ਕਹਿ ਲਓ ਵੀ ਅਲਸਰੇਸ਼ਨ ਹੋਣੀ ਆ, ਗਰਮੀ ਅੰਦਰ ਵਧਣੀ ਹੈ। ਚਾਹ ਇੱਕ ਇਹੋ ਜਿਹੀ ਜਿਹੜੀ ਹੈਗੀ ਆ, ਪੀਣ ਵਾਲਾ ਆਪਣਾ ਦ੍ਰਵਯ ਹੈਗਾ, ਤਰਲ ਪਦਾਰਥ ਹੈਗਾ, ਜਿਹੜਾ ਸਭ ਤੋਂ ਵੱਧ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਕੈਂਸਰ ਹੋਣ ਦੇ ਚਾਂਸ ਹੈਗੇ ਆ ਉਹ ਚਾਹ ਦੇ ਨਾਲ ਹੁੰਦੇ ਨੇ। ਉਹਦਾ ਕਾਰਨ ਕੀ, ਆਪਾਂ ਕਾਰਨ ਦੱਸਾਂਗੇ ਹਰੇਕ ਚੀਜ਼ ਦਾ, ਕਿਉਂਕਿ ਜਿੰਨਾ ਤੁਹਾਡੀ ਬਾਡੀ ਦੇ ਅੰਦਰ ਤੇਜ਼ਾਬ ਬਣੇਗਾ ਉਨੇ ਤੁਹਾਡੇ ਅੰਦਰ ਕੈਂਸਰ ਹੋਣ ਦੇ ਚਾਂਸ ਜ਼ਿਆਦਾ ਨੇ, ਕਿਉਂਕਿ ਤੇਜ਼ਾਬ ਦੇ ਨਾਲ ਤੁਹਾਡੇ ਅੰਦਰ ਅਲਸਰੇਸ਼ਨ ਹੋਣੀ ਆ, ਜਿਹਨੂੰ ਪੰਜਾਬੀ 'ਚ ਛਾਲੇ ਕਹਿ ਲਓ, ਅੰਦਰ ਹੋ ਜਾਂਦੇ ਨੇ, ਉਹਦੇ 'ਚੋਂ ਬਲੀਡਿੰਗ ਹੋਣੀ ਆ, ਜਦੋਂ ਅੰਦਰ ਜ਼ਖਮ ਹੋ ਗਏ ਉੱਥੋਂ ਕੈਂਸਰ ਬਣਨਾ ਤੁਹਾਨੂੰ ਸ਼ੁਰੂ ਹੋ ਜਾਣਾ। ਉਹਦਾ ਮੇਨ ਕਾਰਨ ਕੀ ਹੈ, ਜਦੋਂ ਤੁਹਾਡੇ ਅੰਦਰ ਗਰਮੀ ਵੱਧਦੀ ਹੈ ਤੇਜ਼ਾਬ ਵੱਧਦਾ, ਵੱਧਦਾ ਕਿਵੇਂ ਹੈ, ਚਾਹ ਦੇ ਨਾਲ, ਕਿਉਂਕਿ ਚਾਹ ਦਾ ਜਿਹੜਾ ਹੈਗਾ ਗੁਣਾ ਖੁਸ਼ਕ ਅਤੇ ਗਰਮ ਅਤੇ ਤੇਜ਼ਾਬੀ, ਉਹਨੇ ਕੀ ਜਾ ਕੇ ਕਰਨਾ, ਹੌਲੀ ਹੌਲੀ ਦਿਨ ਪਰ ਦਿਨ ਤੁਹਾਡੇ ਲੀਵਰ ਨੂੰ ਖਰਾਬ ਕਰਦੇ ਜਾਣਾ, ਉਹਦੇ ਵਿੱਚ ਗਰਮੀ ਭਰਦੇ ਜਾਣਾ, ਉਹਦੇ ਨਾਲ ਹੌਲੀ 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 ਲਿਵਰ ਜਿਹੜਾ ਹੈਗਾ ਤੁਹਾਡਾ ਇੱਕ ਤਰ੍ਹਾਂ ਦਾ ਗਲਣਾ, ਸੜਨਾ, ਗਰਮੀ ਦੇ ਨਾਲ ਭਰਨਾ ਸ਼ੁਰੂ ਹੋ ਜਾਂਦਾ, ਜਿਹਦੇ ਕਾਰਨ ਤੁਹਾਡੇ ਅੰਦਰ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਆ, ਉੱਥੋਂ ਫਿਰ ਤੁਹਾਡੇ ਪਿੱਤੇ ਦੇ ਕੈਂਸਰ ਵਰਗੇ ਕਹਿ ਲਓ, ਜਾਂ ਪਿੱਤੇ ਦੀਆਂ ਪੱਥਰੀਆਂ ਕਹਿ ਲਓ, ਜਦੋਂ ਤੁਹਾਡਾ ਹਾਜ਼ਮਾ ਜ਼ਿਆਦਾ ਖਰਾਬ ਹੋ ਜਾਂਦਾ, ਜਾਂ ਗੁਰਦੇ ਦੀਆਂ ਪੱਥਰੀਆਂ ਕਹਿ ਲਓ, ਜਾਂ ਪੇਟ ਦੀਆਂ ਬਿਮਾਰੀਆਂ ਕਹਿ ਲਓ, ਜਾਂ ਅੰਦਰ ਐਸਿਡਿਟੀ ਕਹਿ ਲਓ, ਜਾਂ ਓਵਰ ਜਿਹੜਾ ਹੈਗਾ ਅੰਦਰ ਵਾਜੂ ਬਣ ਜਾਂਦੀ ਹੈ, ਇੱਕ ਜਿਹੜੀ ਹੈਗੀ ਆ ਵਾਤ ਪਿੱਤ ਕਫ, ਇਹਦੀ ਸਟੇਬਿਲਿਟੀ ਹੁੰਦੀ ਹੈ ਇੱਕ ਸਮ ਮਾਤਰਾ ਦੇ ਵਿੱਚ ਅੰਦਰ ਪਾਏ ਜਾਂਦੇ ਆ, ਪਰ ਜਦੋਂ ਆਪਣੀ ਮਾਤਰਾ ਤੋਂ ਇਹ ਜ਼ਿਆਦਾ ਵੱਧ ਜਾਂਦੇ ਆ, ਪ੍ਰਕੋਪ ਹੋ ਜਾਂਦਾ, ਚਾਹੇ ਵਾਤ ਪ੍ਰਕੋਪ ਕਹਿ ਲਓ, ਪਿੱਤ ਪ੍ਰਕੋਪ ਕਹਿ ਲਓ, ਜਾਂ ਕਫ ਦਾ ਪ੍ਰਕੋਪ ਕਹਿ ਲਓ, ਜਦੋਂ ਵਾਤ ਦਾ ਪ੍ਰਕੋਪ ਜ਼ਿਆਦਾ ਹੋ ਜਾਂਦਾ ਫਿਰ ਤੁਹਾਡੇ ਜੋੜਾਂ ਦੇ ਵਿੱਚ ਦਰਦ ਰਹਿਣ ਜ਼ਿਆਦਾ ਲੱਗ ਜਾਂਦਾ, ਜਦੋਂ ਪਿੱਤ ਦਾ ਪ੍ਰਕੋਪ ਹੁੰਦਾ ਫਿਰ ਸਰੀਰ ਦੇ ਵਿੱਚ ਗਰਮੀ ਜ਼ਿਆਦਾ ਆਉਣ ਲੱਗ ਜਾਂਦੀ ਹੈ ਜੀ, ਜਦੋਂ ਕਫ ਦਾ ਪ੍ਰਕੋਪ ਹੁੰਦਾ ਸਰੀਰ ਦੇ ਵਿੱਚ ਰੇਸ਼ਾ ਜ਼ਿਆਦਾ ਆਉਂਦਾ ਜਾਂ ਮੋਟਾਪਾ ਜ਼ਿਆਦਾ ਆਉਣ ਲੱਗ ਜਾਂਦਾ, ਸਰੀਰ ਸੁਸਤ ਜ਼ਿਆਦਾ ਰਹਿਣ ਲੱਗ ਜਾਂਦਾ। ਇਹ ਜਿਹੜੇ ਹੈਗੀਆਂ ਤਿੰਨ ਦੋਸ਼ ਆ, ਇਹਨਾਂ 'ਤੇ ਜਿਹੜਾ ਹੈਗਾ ਆਯੁਰਵੇਦ ਨਿਰਧਾਰਿਤ ਹੈ, ਇਹਨਾਂ ਦੇ ਨਾਲ ਹੀ ਚੱਲਦਾ। ਜਿਹੜੀ ਕੁਦਰਤ ਨੇ ਜੋ ਸਰੀਰ ਦੇ ਅੰਦਰ ਖੇਡ ਬਣਾਈ ਆ ਬਹੁਤ ਸਹੀ ਬਣਾਈ ਹੈ। ਤੁਸੀਂ ਸਵੇਰੇ ਉੱਠ ਕੇ ਜਦੋਂ ਪਾਖਾਨੇ ਜਾਂਦੇ ਹੋ, ਲੈਟਰਿਨ ਜਾਂਦੇ ਹੋ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਲੈਟਰਿਨ ਆਉਣ ਤੋਂ ਪਹਿਲਾਂ ਗੈਸ ਪਾਸ ਹੁੰਦੀ ਹੈ। ਕੀ ਹੁੰਦੀ ਹੈ, ਜਿਹੜੀ ਸਮ ਅਵਸਥਾ ਦੇ ਵਿੱਚ ਆਪਣੇ ਵਾਤ ਹੈਗਾ ਜਿਹੜਾ ਅੰਦਰ, ਜਦੋਂ ਗੈਸ ਪਾਸ ਹੁੰਦੀ ਹੈ ਉਹਦੇ ਨਾਲ ਹੀ ਤੁਹਾਡਾ ਜਿਹੜਾ ਸਟੂਲ ਹੈ ਮਲ ਤਿਆਗ ਹੁੰਦਾ। ਜੇ ਤੁਹਾਡੇ ਸਵੇਰੇ ਗੈਸ ਸਮ ਮਾਤਰਾ ਦੇ ਵਿੱਚ ਜਿਹੜੇ ਸਰੀਰ ਦੇ ਵਿੱਚ ਨਹੀਂ ਹੈਗੀ, ਉਹ ਪਾਸ ਨਹੀਂ ਹੁੰਦੀ, ਤੁਹਾਨੂੰ ਕਦੇ ਵੀ ਮਲ ਨਹੀਂ ਆਊਗਾ, ਤੁਹਾਨੂੰ ਕੌਂਸਟੀਪੇਸ਼ਨ ਰਹੂਗੀ, ਕਬਜ਼ ਰਹੂਗੀ। ਇਹਦਾ ਵੀ ਸਰੀਰ ਦੇ ਵਿੱਚ ਇੱਕ ਸਮ ਭਾਗ ਦੇ ਵਿੱਚ, ਸਮ ਮਾਤਰਾ ਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ। ਜਦੋਂ ਵੀ ਕੋਈ ਦੋਸ਼ ਆਪਣੇ ਸਮ ਮਾਤਰਾ ਦੇ ਨਾਲੋਂ ਜ਼ਿਆਦਾ ਵੱਧ ਜਾਂਦਾ ਜਾਂ ਜ਼ਿਆਦਾ ਘੱਟ ਜਾਂਦਾ, ਉਹਦੇ ਨਾਲ ਸਰੀਰ ਦੇ ਵਿੱਚ ਫਿਰ ਰੋਗ ਪੈਦਾ ਹੁੰਦੇ ਨੇ। ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਆ ਖਾਣ ਪੀਣ ਦੀ, ਜਦੋਂ ਆਪਾਂ ਸਵੇਰੇ ਉੱਠ ਕੇ ਖਾਲੀ ਪੇਟ ਚਾਹ ਪੀਂਦੇ ਹਾਂ, ਉਹ ਇੱਕ ਕੋਮਲ ਫੁੱਲਾਂ 'ਤੇ ਤੇਜ਼ਾਬ ਸਿੱਟਣ ਵਾਲਾ ਕੰਮ ਕਰ ਦਿੰਦੇ ਹਾਂ। ਜਿਵੇਂ ਆਪਾਂ ਕੋਮਲ ਫੁੱਲਾਂ ਦੇ ਉੱਤੇ ਤੇਜ਼ਾਬ ਪਾ ਦਈਏ ਤਾਂ ਇੱਕਦਮ ਮੁਰਝਾ ਜਾਂਦੇ ਨੇ, ਇੱਦਾਂ ਹੀ ਸੇਮ ਸਾਡੇ ਪੇਟ ਦੇ ਨਾਲ ਹੁੰਦਾ। ਜਦੋਂ ਆਪਾਂ ਗਰਮ ਗਰਮ ਚਾਹ ਇੱਕ ਖਾਲੀ ਪੇਟ ਪੀਂਦੇ ਹਾਂ, ਇੱਕ ਨਾਜ਼ੁਕ ਕਿੰਨਾ ਦੇਖੋ ਅੰਦਰ ਕਿੰਨਾ ਨਾਜ਼ੁਕ ਹੈਗਾ ਆਪਣੇ ਮਾਸ ਹੈਗਾ, ਜੇ ਆਪਾਂ ਕੋਈ ਜ਼ਰਾ ਸੀ ਵੀ ਗਲਤ ਚੀਜ਼ ਖਾਂਦੇ ਹਾਂ, ਸਾਨੂੰ ਅੰਦਰ ਬੈਕਟੀਰੀਆ ਜਿਹੜਾ ਹੈਗਾ ਇਨਫੈਕਸ਼ਨ ਕਰ ਦਿੰਦਾ, ਸਾਡੇ ਪੇਟ 'ਚ ਇਨਫੈਕਸ਼ਨ ਹੋ ਜਾਂਦੀ ਹੈ, ਸਾਨੂੰ ਕਈ ਦਿਨ ਫਿਰ ਦਵਾਈਆਂ ਖਾਣੀਆਂ ਪੈਂਦੀਆਂ, ਜਾਂ ਲੂਜ ਮੋਸ਼ਨ ਲੱਗ ਜਾਣਗੇ, ਜਾਂ ਹੋਰ ਭਿਅੰਕਰ ਬਿਮਾਰੀਆਂ ਜਿਹੜੀਆਂ ਪੈਦਾ ਹੋ ਜਾਂਦੀਆਂ। ਜਿਹੜੀ ਚਾਹ ਹੈਗੀ ਹੈ ਸਲੋ ਪੋਇਜ਼ਨ ਹੈ, ਜਿਹਨੂੰ ਮਿੱਠਾ ਜ਼ਹਿਰ ਕਹਿ ਲਓ।
ਜਦੋਂ ਆਪਾਂ ਹੌਲੀ ਹੌਲੀ ਕਰ ਕਰਕੇ ਇਹਨੂੰ ਦਿਨ ਪਰ ਦਿਨ ਪੀਂਦੇ ਜਾਂਦੇ ਹਾਂ ਤਾਂ ਦਿਨ ਪਰ ਦਿਨ ਸਾਡੇ ਸਰੀਰ ਦੇ ਅੰਦਰ ਜ਼ਹਿਰ ਜਿਹੜਾ ਜਮ੍ਹਾਂ ਹੁੰਦਾ ਜਾਂਦਾ ਉਹ ਇੱਕ ਦਿਨ ਫਿਰ ਇੱਦਾਂ ਦਾ ਰੂਪ ਧਾਰਨ ਕਰ ਲੈਂਦਾ ਵੀ ਸਾਡੀ ਜਿਹੜੀ ਬਿਮਾਰੀ ਹੈ ਉਹ ਫਿਰ ਦਵਾਈਆਂ ਦੇ ਨਾਲ ਠੀਕ ਹੋਣ ਦੀ ਬਜਾਏ ਉਹਦੇ ਉੱਪਰ ਜਿੰਨੇ ਮਰਜ਼ੀ ਟ੍ਰੀਟਮੈਂਟ ਕਰ ਲਓ, ਜੜੀਆਂ ਬੂਟੀਆਂ ਖਾ ਲਓ, ਦਵਾਈਆਂ ਖਾ ਲਓ, ਕੁਛ ਖਾ ਲਓ ਜਾਂ ਸਰੀਰ ਦੀ ਸ਼ੁੱਧੀ ਕਰਾ ਲਓ, ਪਰ ਇਹ ਸਟੇਜ ਇੱਦਾਂ ਦੀ ਆ ਜਾਂਦੀ ਆ ਵੀ ਉਹ ਫਿਰ ਜਿਹੜਾ ਰੋਗ ਹੈ ਸਾਡਾ ਉਹ ਕਾਬੂ ਦੇ ਵਿੱਚ ਨਹੀਂ ਰਹਿੰਦਾ, ਜਿਸ ਦੇ ਕਾਰਨ ਸਾਡੇ ਸਰੀਰ ਨੂੰ ਬਹੁਤ ਹੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਇਸ ਕਰਕੇ ਅੱਜ ਦੇ ਸਮੇਂ 'ਚ ਆਪਾਂ ਇਹ ਕਹਿ ਰਹੇ ਹਾਂ ਵੀ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਚਾਹ ਆਉਂਦੀ ਆ ਪਿਓਰ ਪੱਤੀ ਵਾਲੀ ਚਾਹ ਨਹੀਂ, ਉਹ ਨਿਰਾ ਇੱਕ ਤਰ੍ਹਾਂ ਦਾ ਕੈਮੀਕਲ ਜ਼ਹਿਰ ਕਹਿ ਸਕਦੇ ਹਾਂ ਆਪਾਂ, ਜੋ ਕਿ ਚਮੜੇ ਨੂੰ ਰੰਗ ਦੇ ਕੇ ਬਣਾਇਆ ਜਾਂਦਾ ਜਾਂ ਜਿਹੜਾ ਆਮ ਆਪਣੇ ਘਰਾਂ 'ਚ ਆਪਾਂ ਡੱਬੇ ਸਮਾਨ ਦੇ ਵਿੱਚ ਡੱਬੇ ਲਿਆਉਂਦੇ ਹਾਂ, ਗੱਤੇ ਦੇ ਡੱਬੇ ਹੈਗੇ ਆ ਜਿਹੜੇ ਉਹਨੂੰ ਰੰਗ ਦੇ ਕੇ ਬਣਾਇਆ ਜਾਂਦਾ, ਇਹ ਉਹ ਤੋਂ ਸਾਰੀ ਬਣੀ ਹੋਈ ਜਿਹੜੀ ਚਾਹ ਆਪਾਂ ਨੂੰ ਬੁਲਾਈ ਜਾਂਦੀ, ਕਿਉਂਕਿ ਜਿੰਨੀ ਸਾਡੇ ਮੁਲਕ ਦੀ ਖਪਤ ਹੈਗੀ ਹੈ ਚਾਹ ਦੀ ਉੰਨੀ ਪੈਦਾਵਾਰ ਨਹੀਂ ਹੁੰਦੀ, ਇਸ ਕਰਕੇ ਉਹਦੀ ਖਪਤ ਨੂੰ ਪੂਰਾ ਕਰਨ ਵਾਸਤੇ ਜਿਹੜਾ ਹੈਗਾ ਇੱਦਾਂ ਦਾ ਢਾਂਚਾ ਜਿਹੜਾ ਬਣਾਇਆ ਜਾਂਦਾ, ਉਪਰਾਲਾ ਕੀਤਾ ਜਾਂਦਾ ਉਹਨਾਂ ਵੱਲੋਂ। ਪਰ ਅਸੀਂ ਜਿਹੜੇ ਹੈਗੇ ਹਾਂ ਉਹਦੇ ਆਦੀ ਹੋ ਚੁੱਕੇ ਹਾਂ, ਉਹਦੇ ਵਿੱਚ ਕੈਮੀਕਲ ਦੇਖੋ ਨਿਕੋਟਿਨ ਵਰਗੇ ਕਿੰਨੇ, ਕੈਫੀਨ ਵਰਗੇ ਜਿਹੜੇ ਹੈਗੇ ਹਾਂ ਕੈਮੀਕਲ ਆਪਾਂ ਡੇਲੀ ਲਵਾਂਗੇ, ਉਹਨਾਂ ਦੇ ਆਦੀ ਹੋਵਾਂਗੇ ਤਾਂ ਸਾਡਾ ਸਰੀਰ ਬਹੁਤ ਅੰਦਰ ਗਰਮੀ ਦੇ ਨਾਲ ਭਰ ਜੂਗਾ, ਗਰਮੀ ਦੇ ਨਾਲ ਭਰਨ ਦੇ ਨਾਲ ਜਦੋਂ ਸਰੀਰ ਦੇ ਅੰਦਰ ਪਿੱਤ ਦੋਸ਼ ਜ਼ਿਆਦਾ ਵੱਧ ਜਾਂਦਾ ਉਹਦੇ ਨਾਲ ਕੈਂਸਰ ਹੋਣ ਦੇ ਸਭ ਤੋਂ ਵੱਧ ਚਾਂਸ ਹੋ ਜਾਂਦੇ ਨੇ, ਕਿਉਂਕਿ ਜਦੋਂ ਲੀਵਰ ਦੇ ਵਿੱਚ ਪਿੱਤ ਜ਼ਿਆਦਾ ਭਰ ਗਿਆ, ਲੀਵਰ ਨੇ ਆਪਣੀ ਪੂਰੀ ਬੋਡੀ ਨੂੰ ਚਲਾਉਣਾ, ਜਦੋਂ ਪੂਰੀ ਬੋਡੀ ਨੂੰ ਚਲਾਉਣ ਵਾਲਾ ਇੱਕ ਦਾਤਾ ਇੱਕ ਮਸ਼ੀਨਰੀ ਉਹੀ ਖਰਾਬ ਹੋ ਚੁੱਕੀ ਹੈ ਤਾਂ ਬਾਕੀ ਤੁਹਾਡੇ ਲੀਵਰ ਹੈਗੇ ਆ ਜਿਹੜਾ, ਜਾਂ ਹਾਰਟ ਹੈਗਾ, ਗੁਰਦੇ ਹੈਗੇ ਆ, ਤੁਹਾਡੇ ਬ੍ਰੇਨ ਹੈਗਾ, ਜਾਂ ਤੁਹਾਡੇ ਲੰਗਸ ਹੈਗੇ ਆ, ਫੇਫੜੇ, ਉਹ ਕਿਵੇਂ ਵਰਕ ਕਰਨਗੇ ਜਦੋਂ ਉਹਨਾਂ ਨੂੰ ਨਰਿਸ਼ਮੈਂਟ ਨਹੀਂ ਮਿਲਣੀ, ਉਹਨਾਂ ਨੂੰ ਖਾਦ ਖੁਰਾਕ ਜਿਹੜੀ ਲੀਵਰ ਨੇ ਬਣਾ ਕੇ ਦੇਣੀ ਆ ਉਹ ਪ੍ਰੋਪਰ ਨਹੀਂ ਮਿਲਣੀ, ਉਹ ਗਰਮੀ ਉਹਨਾਂ ਨੂੰ ਭੇਜੂਗਾ, ਤਾਂ ਸਰੀਰ ਦਾ ਢਾਂਚਾ ਜਿਹੜਾ ਪੂਰਾ ਹਿੱਡ ਜਾਣਾ। ਜਿਹੜੇ ਅੱਜ ਕੱਲ੍ਹ ਜੋੜਾਂ ਦੇ ਦਰਦ ਤੁਸੀਂ ਦੇਖੇ ਹੋਣੇ ਆ, ਆਮ ਤੁਸੀਂ ਦੇਖਦੇ ਹੋ ਵੀ ਜਿਹੜਾ ਜੋੜਾਂ ਦਾ ਦਰਦ ਜ਼ਿਆਦਾ ਕਾਰਨ ਹੈਗਾ ਉਹ ਅੰਦਰ ਗਰਮੀ ਵਧਣ ਦੇ ਨਾਲ, ਅੰਦਰ ਖੁਸ਼ਕੀ ਵਧਣ ਦੇ ਨਾਲ, ਜਦੋਂ ਵਾਤ ਔਰ ਪਿੱਤ ਜ਼ਿਆਦਾ ਵੱਧ ਜਾਂਦੇ ਅੰਦਰ, ਜਿਵੇਂ ਯੂਰਿਕ ਐਸਿਡ ਤੁਸੀਂ ਕਹਿ ਦਿੰਦੇ ਵੀ ਵੱਧ ਗਿਆ, ਉਹ ਸਾਰੇ ਮੇਨ ਇਸ ਦੇ ਹੀ ਕਾਰਨ ਹੈ ਵੀ ਜਿੰਨਾ ਤੁਸੀਂ ਆਪਣੇ ਲੀਵਰ ਨੂੰ ਸਹੀ ਖੁਰਾਕ ਦਿਓਗੇ, ਗੰਦਗੀ ਭਰਿਆ ਖਾਣਾ ਨਹੀਂ ਖਾਵਾਂਗੇ, ਗੰਦਗੀ ਭਰਿਆ ਮੈਟਰ ਇਹ ਨਹੀਂ ਕਰਦਾ ਹੈਗਾ ਵੀ ਹਾਂ ਅਸੀਂ ਮਤਲਬ ਬਾਹਰਲਾ ਜਾਂ ਬਾਸੀ ਦੁਆਸੀ ਖਾਣਾ ਨਹੀਂ ਖਾਂਦੇ, ਉਹਦੇ ਵਿੱਚ ਜਿਹੜਾ ਸਭ ਤੋਂ ਵੱਧ ਕੈਮੀਕਲ ਗੰਦਗੀ ਭਰੀ ਚੀਜ਼ ਹੈਗੀ ਆ ਉਹ ਅੱਜ ਦੇ ਸਮੇਂ ਦੇ ਵਿੱਚ ਚਾਹ ਹੈਗੀ ਹੈ। ਜਾਂ ਅਸੀਂ ਬੇ ਟਾਈਮ ਖਾਣਾ ਖਾਂਦੇ ਹਾਂ, ਸਵੇਰ ਨੂੰ ਅਸੀਂ ਨਹੀਂ ਖਾਣਾ ਖਾਂਦੇ, ਸਵੇਰੇ ਅਸੀਂ ਜਾਂ ਦਫ਼ਤਰ ਜਾਂ ਡਿਊਟੀ 'ਤੇ ਜਾਣਾ ਹੁੰਦਾ, ਸਵੇਰੇ ਅਸੀਂ ਨਹੀਂ ਖਾਂਦੇ, ਦੁਪਹਿਰੇ ਖਾਣਾ ਖਾਂਦੇ ਹਾਂ, ਉਹਦੇ ਨਾਲ ਵੀ ਸਰੀਰ ਦੇ ਵਿੱਚ ਬਹੁਤ ਗਰਮੀ ਭਰਦੀ ਹੈ। ਜਾਂ ਅਸੀਂ ਕੀ ਕਰਦੇ ਹਾਂ, ਦੁਪਹਿਰੇ ਵੀ ਬਹੁਤ ਘੱਟ ਖਾਂਦੇ ਹਾਂ, ਰਾਤ ਦਾ ਖਾਣਾ ਜ਼ਿਆਦਾ ਖਾਂਦੇ ਹਾਂ, ਉਹਦੇ ਨਾਲ ਵੀ ਸਰੀਰ ਦਾ ਜਿਹੜਾ ਇੰਡਾਈਜੇਸ਼ਨ ਹੈਗਾ ਉਹ ਵੀ ਬਹੁਤ ਗਰਮੀ ਪੈਂਦੀ ਹੈ ਉਹਦੇ ਨਾਲ। ਕਿਉਂ ਗਰਮੀ ਪੈਂਦੀ? ਕਿਉਂਕਿ ਉਹਦੇ ਨਾਲ ਕੌਂਸਟੀਪੇਸ਼ਨ ਜ਼ਿਆਦਾ ਰਹੂਗੀ, ਜਿੰਨਾ ਆਪਾਂ ਰਾਤ ਨੂੰ ਖਾਣਾ ਖਾ ਕੇ ਜਲਦੀ ਰੱਜ ਕੇ ਸੌਂ ਜਾਣਾ, ਉਹਦੇ ਨਾਲ ਸਾਡਾ ਲੀਵਰ ਜਿਹੜਾ ਉਹਨੂੰ ਇੱਕਦਮ ਨਹੀਂ ਹਜ਼ਮ ਕਰ ਪਾਉਂਦਾ, ਉਹਦੇ ਨਾਲ ਵੀ ਬਿਮਾਰੀ ਬਹੁਤ ਜ਼ਿਆਦਾ ਵੱਧਦੀ ਹੈ। ਕਿਉਂਕਿ ਬਿਮਾਰੀ ਕਿਉਂ ਵਧੂਗੀ? ਕਿਉਂਕਿ ਕਬਜ਼ ਰਹੂਗੀ, ਕਬਜ਼ ਵਧਣ ਦੇ ਨਾਲ ਅੰਦਰ ਗਰਮੀ ਵਧੂਗੀ, ਗਰਮੀ ਵਧਣ ਦੇ ਨਾਲ ਜਿਹੜਾ ਪਿੱਤ ਦੋਸ਼ ਹੋਰ ਵਧੂਗਾ, ਵਾਤ ਜਿਹੜੀ ਅੰਦਰ ਜ਼ਿਆਦਾ ਵਧੂਗੀ, ਉਹਦੇ ਨਾਲ ਜੋੜਾਂ ਦੇ ਵਿੱਚ ਦਰਦ, ਤੁਹਾਨੂੰ ਮਾਈਗ੍ਰੇਨ ਵਰਗੀਆਂ ਬਿਮਾਰੀਆਂ ਜਾਂ ਗਲੇ ਦੀਆਂ ਬਿਮਾਰੀਆਂ, ਅੱਖਾਂ ਦੀ ਰੋਸ਼ਨੀ ਘਟਣਾ, ਜੋੜਾਂ 'ਚ ਦਰਦ ਹੋਣਾ, ਜਾਂ ਕਈ ਵਾਰੀ ਕਹਿ ਦਿੰਦੇ ਆਪਾਂ ਨੂੰ ਬਰੀਕ ਨਰਵਸ ਜਿਹੜੀਆਂ ਹੁੰਦੀਆਂ ਨੇ ਉਹ ਦੱਬ ਜਾਂਦੀਆਂ, ਜਾਂ ਅਧਰੰਗ ਵਰਗੀਆਂ ਬਿਮਾਰੀਆਂ ਜਿਹੜੀਆਂ ਆਉਂਦੀਆਂ ਨੇ, ਉਹ ਸਾਰਾ ਹੀ ਇਸ ਦਾ ਮੇਨ ਕਾਰਨ ਹੈਗਾ। ਜਿਹੜਾ ਵਾਤ ਦੋਸ਼ ਜ਼ਿਆਦਾ ਵੱਧ ਜਾਂਦਾ ਜਦੋਂ ਬੋਡੀ ਦੇ ਵਿੱਚ, ਉਹ ਮੇਨ ਜਿਹੜਾ ਇਹਨਾਂ ਦਾ ਕਾਰਨ ਹੈਗਾ। ਇਸ ਕਰਕੇ ਆਪਾਂ ਤੁਹਾਨੂੰ ਸਮਝਾਉਣਾ ਚਾਹੁੰਦੇ ਹਾਂ ਵੀ ਡੇਲੀ ਦੀ ਰੂਟੀਨ ਦੇ ਵਿੱਚ 4 ਘੰਟੇ ਤੋਂ ਜ਼ਿਆਦਾ ਪੇਟ ਖਾਲੀ ਨਾ ਰੱਖੋ, ਸਵੇਰੇ ਉੱਠ ਕੇ ਜਲਦੀ ਤੋਂ ਜਲਦੀ ਖਾਣਾ ਖਾਓ, ਅਤੇ ਜਿਹੜਾ ਦਿਮਾਗ ਹੈਗਾ ਉਹਨੂੰ ਸ਼ਾਂਤਮਈ ਰੱਖੋ, ਵਾਧੂ ਦੇ ਵਿਕਾਰ ਜਿਹੜੇ ਹੈਗੇ ਨੇ ਉਹਦੇ ਵਿੱਚ ਨਾ ਤੁਸੀਂ ਦਖਲ ਹੋਣ ਦਿਓ, ਮੈਡੀਟੇਸ਼ਨ ਕਰੋ, ਇਹਦੇ ਨਾਲ ਆਪਣੇ ਸਰੀਰ ਨੂੰ ਵੱਧ ਤੋਂ ਵੱਧ ਤੰਦਰੁਸਤੀ ਮਿਲੇਗੀ। ਜਿਹੜਾ ਰਾਤ ਦਾ ਖਾਣਾ ਹੈਗਾ ਉਹਨੂੰ ਘੱਟ ਤੋਂ ਘੱਟ ਦਾ ਸੇਵਨ ਕੀਤਾ ਜਾਵੇ। ਆਸ ਕਰਦੇ ਹਾਂ ਵੀ ਤੁਸੀਂ ਸਾਡੀਆਂ ਗੱਲਾਂ ਨੂੰ ਆਪਣੀ ਜ਼ਿੰਦਗੀ 'ਚ ਰੋਜ਼ਾਨਾ ਲਾਈਫ ਦੇ ਵਿੱਚ ਫੋਲੋ ਕਰੋਗੇ ਅਤੇ ਅੱਗੇ ਸ਼ੇਅਰ ਕਰੋਗੇ। ਬਹੁਤ ਬਹੁਤ ਧੰਨਵਾਦ।